ਫਰਾਈਡੇ ਅੱਜ ਤੁਸੀਂ ਦੇਖ ਰਹੇ ਹੋ ਚੈਨਲ ਸ਼ਾਨ ਪੰਜਾਬੀ ਅਤੇ ਐਮੀ ਅੱਜ ਫਿਰ ਪਹੁੰਚ ਚੁੱਕਾ ਹੈ ਮੌਲ ਦੇ ਵਿੱਚ ਕਰਮ ਫਿਲਮ ਦਾ ਰਿਵਿਊ। ਫਿਲਮ ਜੋ ਰਿਲੀਜ਼ ਹੋਈ ਹੈ ਉਹ ਹੋਈ ਹੈ ਮੁੰਡਾ ਫਰੀਦਕੋਟੀਆ। ਇੰਡੀਆ ਅਤੇ ਪਾਕਿਸਤਾਨ ਦੀ ਸਟੋਰੀ ਦਿਖਾਈ ਗਈ ਹੈ ਫਿਲਮ 'ਚ, ਕੋਮੇਡੀ ਵੀ ਹੈ, ਰੋਸ਼ਨ ਪ੍ਰਿੰਸ ਮੇਨ ਲੀਡ ਕਰ ਰਹੇ ਨੇ। ਆਪਾਂ ਪਹੁੰਚੇ ਹਾਂ ਸੈਕਿੰਡ ਸ਼ੋਅ ਦੇ ਵਿੱਚ। ਫਸਟ ਸ਼ੋਅ ਦੇ ਵਿੱਚ ਲੋਕ ਨਹੀਂ ਪਹੁੰਚ ਸਕੇ ਅਤੇ ਸ਼ੋਅ ਕੈਂਸਲ ਹੋ ਗਿਆ, ਲੇਕਿਨ ਸੈਕਿੰਡ ਸ਼ੋਅ ਦੇ ਵਿੱਚ ਲੋਕ ਕਾਫੀ ਆਏ ਨੇ। ਚੱਲਦੇ ਹਾਂ, ਕਰਦੇ ਹਾਂ ਗੱਲਬਾਤ, ਪੁੱਛਦੇ ਹਾਂ ਲੋਕਾਂ ਨੂੰ ਕਿਹੋ ਜਿਹੀ ਲੱਗੀ ਉਹਨਾਂ ਨੂੰ ਮੁੰਡਾ ਫਰੀਦਕੋਟੀਆ। ਫਿਲਮ ਕਿਹੜੀ ਦੇਖੀ ਯਾਰ? ਮੁੰਡਾ ਫਰੀਦਕੋਟੀਆ। ਤੇ ਕਿਹੋ ਜਿਹੀ ਲੱਗੀ? ਠੀਕ ਸੀ, ਵਧੀਆ ਸੀ। ਕਿਹਨੇ ਸਟਾਰ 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 ਅਗਰ ਪੰਜ ਹੋਗਾ? ਅਸੀਂ ਵੀ ਫਰੀਦਕੋਟ ਦੇ ਰਹਿਣ ਵਾਲੇ ਆ ਤਾਂ ਵਧੀਆ ਲੱਗੀ, ਇਸ ਲਈ ਉਹੀ ਦੇਖਣ ਆਏ ਸੀ। ਤੇ ਬਾਕੀ ਸਟਾਰ ਦੀ ਗੱਲ ਕਰੀਏ, ਕਿੰਨੇ ਸਟਾਰ ਦੋਗੇ ਪੰਜੋਂ? ਹਾਂਜੀ, ਪੰਜੋਂ 4। ਹੋਰ ਬਹੁਤ ਬਹੁਤ ਸ਼ੁਕਰੀਆ। ਗੂੰਗਾ ਹੈ। ਕਿਹੋ ਜਿਹੀ ਲੱਗੀ ਫਿਲਮ? ਬਹੁਤ ਵਧੀਆ ਜੀ। ਕਿੰਨੇ ਸਟਾਰ ਅਗਰ ਪੰਜੋਂ ਸਟਾਰ ਦੀ ਗੱਲ ਕਰੀਏ? ਪੰਜ ਜੀ। ਪੂਰੇ ਪੰਜ? ਵਧੀਆ ਸੀ ਰੋਸ਼ਨ ਭਾਜੀ ਦਾ? ਬਹੁਤ ਬਹੁਤ ਵਧੀਆ। ਕਿਹੋ ਜਿਹਾ ਲੱਗਿਆ ਸਾਡਾ ਮੁੰਡਾ ਫਰੀਦਕੋਟੀਆ? ਘੈਂਟ ਸੀ ਪਿਕਚਰ ਤਾਂ, ਘੈਂਟ ਸੀ। ਸਟਾਰਟਿੰਗ ਕਮੇਡੀਅਨ, ਉਸ ਤੋਂ ਬਾਅਦ ਫਿਰ ਲਵ ਹੈ, ਮਤਲਬ ਕਾਫੀ ਅੱਛੀ ਪਿਕਚਰ ਸੀਗੀ। ਅਗਰ ਸਟਾਰ ਦੀ ਗੱਲ ਕਰੀਏ ਪੰਜੋਂ? ਸਟਾਰ ਅੱਛੇ ਸੀਗੇ। ਨਹੀਂ, ਪੰਜੋਂ ਕਿੰਨੇ ਸਟਾਰ ਦੋਗੇ ਅਗਰ ਤੁਸੀਂ ਸਟਾਰ ਦੇਣੇ ਹੁਣ ਫਿਲਮ ਨੂੰ? ਸਟਾਰ 5 ਦੇ 5 ਹੈ ਜੀ। 5 ਦੇ 5। ਰੋਸ਼ਨ ਭਾਈ ਦਾ ਰੋਲ? ਹਾਂਜੀ ਹਾਂ, ਫੁੱਲ ਹੈ ਜੀ, ਵਧੀਆ ਸੀਗਾ। ਬਹੁਤ ਬਹੁਤ ਬੜੀ ਵੀ ਅੱਛੀ ਸੀਗੀ, ਲਵ ਵੀ ਅੱਛਾ ਸੀਗਾ। ਤੂੰ ਬੋਲ ਸਕਣਾ ਨਾ, ਤੁਸੀਂ ਮੇਰੀ ਜ਼ੁਬਾਨ ਚੋਂ ਇੱਕ ਵੀ ਸ਼ਬਦ ਸੁਣੇ? ਅੱਲਾ ਪਾਕ ਨੂੰ ਜਾਨ ਦੇਣੀ ਹੈ ਨਹੀਂ। ਇਹਦਾ ਮਤਲਬ ਕੀ? ਮੈਂ ਗੂੰਗਾ। ਠੀਕ ਸੀ ਵੀਰੇ, ਵਧੀਆ ਲੱਗੀ ਮੂਵੀ, ਵਧੀਆ ਸੀ। ਰੋਲ ਰੋਸ਼ਨ ਭਾਈ ਦਾ? ਰੋਲ ਵੀ ਵਧੀਆ ਸੀ ਉਹਨਾਂ ਦਾ, ਅਤੇ ਮਤਲਬ ਹਿੰਦੁਸਤਾਨ ਪਾਕਿਸਤਾਨ ਨੂੰ ਬੁਲਾਉਣ ਦਾ ਵਧੀਆ ਸੀ ਇੱਕ ਕੰਸੈਪਟ, ਵਧੀਆ ਲੱਗਿਆ। ਬੜੀਆ ਸਰ, ਬੜੀਆ ਹੈ। ਪ੍ਰੇਮ ਕਹਾਣੀ ਹੈ ਆਪਣੀ, ਹਿੰਦੁਸਤਾਨ ਹਿੰਦੁਸਤਾਨ ਔਰ ਪਾਕਿਸਤਾਨ ਦਿਖਾਇਆ ਹੋਵੇ, ਕਿਵੇਂ ਮਿਲ ਸਕਦੇ ਹਾਂ ਆਪਾਂ? ਹਿੰਦੁਸਤਾਨ ਅਤੇ ਪਾਕਿਸਤਾਨ ਕਿੱਦਾਂ ਮਿਲ ਸਕਦਾ ਦਿਖਾਇਆ ਹੋਵੇ? ਹਾਂਜੀ, ਪ੍ਰੇਮ ਕਹਾਣੀ ਆ, ਮੈਂ ਦੇਖਣ ਦੀ ਮੂਵੀ ਵਧੀਆ, ਦੇਖਣ ਵਾਲੀ ਮੂਵੀ ਹੈ। ਅਗਰ ਸਟਾਰ ਦੇਣੇ ਹੋਣ ਤੁਸੀਂ ਪੰਜੋਂ ਕਿੰਨੇ ਸਟਾਰ ਦੋਗੇ? 5 ਦੇ 5। ਤੂੰ ਪਿਛਲੇ ਹਫ਼ਤੇ ਮੈਨੂੰ ਬਿਮਾਰ ਬੱਕਰੀ ਖਵਾਈ ਸੀ, ਪਿਛਲੇ ਮਹੀਨੇ ਤੈਨੂੰ ਬਿਮਾਰ ਕੱਟਾ ਵੀ ਤੇ ਖਵਾਇਆ ਸੀ, ਕੁਛ ਹੋਇਆ? ਹੋਇਆ ਤਾਂ ਨਹੀਂ। ਮੂਵੀ ਅੱਛੀ ਹੈ, ਮੂਵੀ ਸਿਰਸ ਗੁੱਡ, ਬਟ ਦ ਬੈਸਟ ਪਲੱਸ ਪੁਆਇੰਟ ਇਜ਼ ਦ ਮਿਊਜ਼ਿਕ ਐਂਡ ਲਿਰਿਕਸ ਅਬਾਊਟ ਦ ਪੰਜਾਬ ਕਲਚਰ, ਦੈਟ ਇਜ਼ ਵੈਰੀ ਪਲੱਸ ਪੁਆਇੰਟ। ਹਾਊ ਅਬਾਊਟ ਦ ਸਟੋਰੀ, ਇੰਡੀਆ ਐਂਡ ਪਾਕਿਸਤਾਨ ਹੈਵ ਬੀਨ ਸ਼ੋਅਨ ਇਨ ਦ ਮੂਵੀ? ਅਬਾਊਟ ਦ ਸਟੋਰੀ ਲਾਈਨ, ਇੰਡੀਆ ਐਂਡ ਪਾਕਿਸਤਾਨ ਇਜ਼ ਓਕੇ, ਵੈਰੀ ਅਨਦਰ ਦ ਪੋਜ਼ਿਟਿਵ ਐਸਪੈਕਟ ਵਿੱਚ ਆਈ ਹੈਵ ਨੈਵਰ ਸੀਨ ਐਨ ਅਨਦਰ ਫਿਲਮ ਸੀਨ ਇਨ ਬਾਲੀਵੁੱਡ, ਦੈਟ ਇਜ਼ ਦ ਪਾਕਿਸਤਾਨੀ ਪੰਜਾਬੀ, ਦ ਕਰੈਕਟਰ ਆਰ ਸਪੀਕਿੰਗ ਦ ਪੰਜਾਬੀ ਲੈਂਗੁਏਜ ਵਿਚ ਇਜ਼ ਸਪੀਕਿੰਗ ਲਾਈਕ ਇਨ ਇਨ ਪੰਜਾਬ ਐਂਡ ਇਨ ਇਨ ਪਾਕਿਸਤਾਨ, ਵਟ ਇਜ਼ ਦ ਡਿਫਰੈਂਟ ਪਾਕਿਸਤਾਨੀ ਪੰਜਾਬੀ ਐਂਡ ਦ ਇੰਡੀਅਨ ਪੰਜਾਬੀ ਨਾਊ ਡੇਸ, ਦੈਟ ਕਲਚਰ ਡਿਫਰੈਂਸ ਇਜ਼ ਕਮਿੰਗ ਵੈਰੀ ਪਾਰਟੀਕੁਲਰਲੀ, ਦੈਟਸ ਥਿੰਗਸ ਆਈ ਲਾਈਕ ਇਟ। ਸਟੋਰੀ ਲਾਈਨ ਇਜ਼, ਆਈ ਮੀਨ ਨੋਟ ਇਜ਼ ਦ ਬੈਸਟ, ਨੋਟ ਇਜ਼ ਦ ਵਰਸਟ, ਸਟੋਰੀ ਲਾਈਨ ਇਜ਼ ਓਕੇ, ਦ ਸਟੋਰੀ ਲਾਈਨ ਇਜ਼ ਓਕੇ ਓਕੇ, ਬਟ ਯੂ ਲਵ ਦ ਲੈਂਗੁਏਜ ਆਫ ਪਾਕਿਸਤਾਨ, ਦ ਲਵ ਦ ਲੈਂਗੁਏਜ, ਹਾਊ ਦ ਸਪੀਕਿੰਗ ਅਬਾਊਟ ਦ ਕਲਚਰ, ਦ ਕਰੈਕਟਰ, ਦੈਟ ਥਿੰਗਸ ਅਸ ਆਈ ਲਾਈਕ ਇਟ। ਇਫ ਯੂ ਹੈਵ ਟੂ ਗਿਵ ਸਟਾਰਸ, ਪੰਜੋਂ ਕਿੰਨੇ ਸਟਾਰ ਦੋਗੇ? 5, 3.5 ਸਮਥਿੰਗ। ਥੈਂਕ ਯੂ ਸੋ ਮਚ, ਥੈਂਕ ਯੂ ਸੋ ਮਚ। ਰੋਟੀਆਂ ਪਕਾ ਸਕਣਾ? ਕੱਪੜੇ ਧੋ ਸਕਣਾ? ਰੋਟੀ ਖਾ ਸਕਣਾ? ਫਿਰ ਤੇ ਦਰਗਾਹ ਤੇ ਠੀਕ ਸੀ। ਬਹੁਤ ਵਧੀਆ ਫਿਲਮ ਲੱਗੀ ਬਾਈ। ਕੀ ਵਧੀਆ ਸੀ ਸਭ ਤੋਂ ਜ਼ਿਆਦਾ? ਕਮੇਡੀ ਆ ਥੋੜ੍ਹੀ ਜਿਹੀ, ਕਮੇਡੀ ਅਤੇ ਗਾਣੇ ਗਾਣੇ ਵੀ ਅੱਛੇ ਆ ਫਿਲਮ ਦੇ। ਸਟਾਰ ਕਿੰਨੇ ਦੋਗੇ ਪੰਜੋਂ? 5 ਚੋਂ 4 ਸਟਾਰ ਦਊਂਗੇ। 4 ਜੀ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ। ਸੋ ਦੇਖਿਆ ਤੁਸੀਂ ਕਿ ਲੋਕਾਂ ਨੂੰ ਫਿਲਮ ਪਸੰਦ ਆ ਰਹੀ ਹੈ ਸਟਾਰਸ, ਕੋਈ 3.5 ਦੇ ਰਿਹਾ, ਕੋਈ 4 ਦੇ ਰਿਹਾ, ਕੋਈ 5 to 5 ਦੇ ਰਿਹਾ, ਲੇਕਿਨ ਇੰਡੀਆ ਅਤੇ ਪਾਕਿਸਤਾਨ ਦੇ ਕੰਸੈਪਟ ਦੀ ਇਹ ਫਿਲਮ ਲੋਕਾਂ ਨੂੰ ਪਸੰਦ ਆ ਰਹੀ ਹੈ, ਲੋਕਾਂ ਨੂੰ ਪਾਕਿਸਤਾਨੀ ਲੈਂਗੁਏਜ ਜੋ ਪਾਕਿਸਤਾਨੀ ਪੰਜਾਬੀ ਹੈ ਉਹ ਬਹੁਤ ਪਸੰਦ ਆ ਰਹੀ ਹੈ। ਮੈਂ ਆਵਾਂਗਾ ਫਿਰ ਤੋਂ ਅਗਲੀ ਵਾਰ ਲੈ ਕੇ ਕੋਈ ਨਵਾਂ ਰਿਵਿਊ, ਤੁਸੀਂ ਦੇਖਦੇ ਰਹੋ ਚੈਨਲ ਸ਼ਾਨ ਪੰਜਾਬੀ। ਉਹ ਜਲਦੀ ਤੋਂ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਤੁਹਾਨੂੰ ਵਧੀਆ ਤੋਂ ਵਧੀਆ ਅਪਡੇਟਸ ਮਿਲਦੀਆਂ ਰਹਿਣ, ਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਬਿਲਕੁਲ ਵੀ ਨਾ ਭੁੱਲਿਓ। ਤੁਸੀਂ ਦੇਖ ਰਹੇ ਹੋ ਚੈਨਲ ਸ਼ਾਨ ਪੰਜਾਬੀ, ਮਾਣ ਪੰਜਾਬ ਦਾ।